ਹੈਲੋ एवरीवन ਵੈਲਕਮ ਟੂ ਸਟਡੀ ਸ਼ੋਕਟ ਯੋਰ ਸਟੱਡੀ ਬਿਕਮਸ ਈਜ਼ੀਅਰ। ਤਾਂ ਜੀ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ PDF ਜਿਹੜੀ ਹੈ ਕਿਸ ਤਰ੍ਹਾਂ ਬਣਾਉਣੀ ਹੈ। ਆਪਾਂ ਨੂੰ ਪਤਾ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜੇ ਪੇਪਰ ਹੈਗੇ ਆ Feb 2021 ਦੇ ਉਹ ਚੱਲ ਰਹੇ, ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੀ ਜਿਹੜੇ ਫਰਵਰੀ ਦੇ ਪੇਪਰ ਯਾਨੀ ਕਿ ਫਸਟ ਸੈਮ ਔਰ ਓਡ ਸਮੈਸਟਰ ਜਿਹੜੇ ਪੇਪਰ ਆ ਉਹ ਚੱਲ ਰਹੇ ਆ, ਔਰ ਉਹਨਾਂ ਦੇ ਵਿੱਚ ਆਪਾਂ ਨੂੰ ਪਤਾ ਔਨਲਾਈਨ ਵੇ ਨਾਲ ਜਿਹੜੇ ਆ ਪੇਪਰ ਹੋ ਰਹੇ ਆ। ਅਤੇ ਜਦੋਂ ਆਪਾਂ ਆਪਣੀ ਆਨਸਰ ਸ਼ੀਟਸ ਅਪਲੋਡ ਕਰਨੀਆਂ ਹੁੰਦੀਆਂ ਤਾਂ ਉਸਦੀ ਇੱਕ PDF ਫਾਈਲ ਜਿਹੜੀ ਸਿੰਗਲ PDF ਫਾਈਲ ਸਾਰੀ ਹੀ ਸ਼ੀਟਸ ਦੀ ਬਣਾਉਣੀ ਹੁੰਦੀ ਹੈ। ਤਾਂ ਉਹਦੇ ਲਈ ਰਿਕੁਐਸਟ ਆ ਰਹੀ ਸੀ ਕਾफ़ੀ ਕਿ ਮੈਮ PDF ਜਿਹੜੀ ਹੈ ਉਹ ਸਮਝ ਨਹੀਂ ਆ ਰਹੀ ਕਿਸ ਤਰ੍ਹਾਂ ਬਣਾਈਏ, ਜਾਂ ਜੋ ਬਣਾਈ ਹੈ ਉਹ ਗਲਤ ਹੋ ਗਈ, ਸਹੀ ਤਰੀਕੇ ਨਾਲ ਅਪਲੋਡ ਨਹੀਂ ਕਰ ਪਾ ਰਹੇ ਹਾਂ। ਤਾਂ ਉਸਦੇ ਰਿਲੇਟਡ ਸਾਰੇ ਸੋਲਿਊਸ਼ਨ ਜਿਹੜੇ ਆਪਾਂ ਇਸ ਵੀਡੀਓ 'ਚ ਲੈ ਕੇ ਆਏ ਹਾਂ। ਇਸ ਵੀਡੀਓ ਨੂੰ ਧਿਆਨ ਨਾਲ ਦੇਖੋ, ਜਿਸ ਨਾਲ ਤੁਹਾਨੂੰ ਇਹ ਕਲੀਅਰ ਹੋ ਜਾਏਗਾ ਕਿ ਤੁਸੀਂ ਜਿਹੜੀ ਆਪਣੀ ਜਿਹੜੀ ਆਪਣੀ ਫਾਈਲ ਹੈਗੀ ਹੈ PDF ਫਾਈਲ ਹੈਗੀ ਉਹ ਕਿਸ ਤਰ੍ਹਾਂ ਬਣਾਉਣੀ ਹੈ। ਤਾਂ ਇਸ ਦੇ ਲਈ ਮੈਂ ਜਿਹੜਾ ਐਪ ਯੂਜ਼ ਕਰ ਰਹੀ ਹਾਂ ਇੱਥੇ ਡੋਕ ਸਕੈਨਰ ਐਪ ਯੂਜ਼ ਕਰ ਰਹੀ ਹਾਂ। ਤੁਸੀਂ ਇਸ ਤੋਂ ਇਲਾਵਾ ਅਗਰ ਤੁਹਾਨੂੰ ਕੋਈ ਹੋਰ ਐਪ ਜਿਹੜਾ ਤੁਹਾਨੂੰ ਠੀਕ ਲੱਗਦਾ ਤੁਸੀਂ ਉਹ ਐਪ ਯੂਜ਼ ਕਰ ਸਕਦੇ ਹੋ। ਫਿਲਹਾਲ ਮੈਂ ਇੱਥੇ ਡੋਕ ਸਕੈਨਰ ਜਿਹੜਾ ਹੈਗਾ ਐਪ ਯੂਜ਼ ਕਰ ਰਹੀ ਹਾਂ। ਤਾਂ ਜਦ ਤੁਸੀਂ ਇਸ ਐਪ ਨੂੰ ਓਪਨ ਕਰਦੇ ਹੋ ਤਾਂ ਇਸ ਤਰ੍ਹਾਂ ਦਾ ਇਹ ਐਪ ਜਿਹੜਾ ਦਿਖਾਈ ਦਿੰਦਾ ਹੈ। ਅਤੇ ਆਪਾਂ ਦੇਖਦੇ ਹਾਂ ਇਸ ਦੇ ਵਿੱਚ PDF ਜਿਹੜੀ ਉਹ ਕਿਸ ਤਰ੍ਹਾਂ ਬਣਾਉਣੀ ਹੈ। ਹਾਂ, ਤੁਸੀਂ ਦੇਖ ਸਕਦੇ ਹੋ ਜਦੋਂ ਆਪਾਂ ਇਹ ਐਪ ਜਿਹੜਾ ਓਪਨ ਕਰਦੇ ਹਾਂ ਤਾਂ ਇਸ ਦੇ ਨੀਚੇ ਜੋ ਹੈ ਦੋ ਆਪਸ਼ਨ ਦਿਖਾਈ ਦਿੰਦੇ ਆ। ਜੋ ਫਸਟ ਵਾਲਾ ਆਪਸ਼ਨ ਹੈਗਾ ਉਹ ਹੈ ਕਿ ਕੈਮਰਾ ਲਈ ਹੈ, ਅਤੇ ਜੋ ਇੱਥੇ ਸਕੁਅਰ ਟਾਈਪ ਬਣਿਆ ਹੋਇਆ ਹੈਗਾ ਤਾਂ ਉਹ ਇਹ ਹੁੰਦਾ ਕਿ ਗੈਲਰੀ ਦਾ ਆਪਸ਼ਨ ਹੈਗਾ ਕਿ ਇੱਥੋਂ ਜਾ ਕੇ ਤੁਸੀਂ ਆਪਣੀ ਗੈਲਰੀ ਦੇ ਵਿੱਚ ਜੋ ਹੈ ਸ਼ੀਟਸ ਜਿਹੜੀਆਂ ਜਾਂ ਜੋ ਵੀ ਫੋਟੋਜ਼ ਜਿਹਨੂੰ ਤੁਸੀਂ ਕਰਨਾ ਚਾਹੁੰਦੇ ਹੋ PDF ਬਣਾਉਣਾ ਚਾਹੁੰਦੇ ਹੋ ਸਿਲੈਕਟ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕੰਮ ਕਰੋਗੇ, ਆਪਣੀ ਸਾਰੀਆਂ ਸ਼ੀਟਸ ਨੂੰ ਇੱਕ ਇੱਕ ਕਰਕੇ ਰੱਖ ਕੇ ਉਹਨਾਂ ਦੀ ਪਿਕ ਜਿਹੜੀ ਹੈ ਬਹੁਤ ਅੱਛੀ ਤਰੀਕੇ ਨਾਲ ਇੱਕ ਫੋਟੋ ਜਿਹੜੀ ਹੈ ਉਹ ਕਲਿੱਕ ਕਰੋਗੇ ਤਾਂ ਕਿ ਤੁਹਾਡੀ ਗੈਲਰੀ ਦੇ ਵਿੱਚ ਉਹ ਸਾਰੀਆਂ ਫੋਟੋਜ਼ ਜਿਹੜੀਆਂ ਨੇ ਉਹ ਆ ਜਾਣ। ਤਾਂ ਅੱਛੀ ਤਰ੍ਹਾਂ ਫੋਟੋਜ਼ ਕਲਿੱਕ ਕਰਨ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਡੋਕ ਸਕੈਨਰ ਐਪ ਓਪਨ ਕਰੋਗੇ ਅਤੇ ਇਸ ਦੇ ਗੈਲਰੀ ਵਾਲੇ ਆਪਸ਼ਨ 'ਤੇ ਜਿਹੜਾ ਤੁਸੀਂ ਜਾਓਗੇ। ਗੈਲਰੀ ਵਾਲੇ ਆਪਸ਼ਨ 'ਤੇ ਜਾ ਕੇ ਤੁਸੀਂ ਇੱਥੇ ਦੇਖ ਸਕਦੇ ਹੋ। ਅਤੇ ਆਪਾਂ ਜਿਹੜੀ ਜਿੰਨੀਆਂ ਵੀ ਤੁਹਾਨੂੰ ਸ਼ੀਟਸ ਜਿਹੜੀਆਂ ਉਹ ਸਿਲੈਕਟ ਕਰਨੀਆਂ ਨੇ, ਜਿਵੇਂ ਅਗਰ ਮੈਂ ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰਾਂ ਤਾਂ 16 ਸ਼ੀਟਸ ਹੁੰਦੀਆਂ ਨੇ। ਅਗਰ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ UG ਐਗਜ਼ਾਮਸ ਲਈ 20 ਸ਼ੀਟਾਂ ਨੇ, ਅਤੇ PG ਐਗਜ਼ਾਮਸ ਲਈ ਜਿਹੜੇ 24 ਸ਼ੀਟਸ ਨੇ। ਤਾਂ ਜਿੰਨੀਆਂ ਵੀ ਤੁਹਾਡੀ ਇੱਥੇ ਸ਼ੀਟਸ ਹੋਣਗੀਆਂ ਉਹ ਤੁਸੀਂ ਕਲਿੱਕ ਕਰ ਲਓਗੇ। ਆਪਾਂ ਇੱਥੇ ਐਗਜ਼ਾਮਪਲ ਹੀ 6 ਜਿਹੜੀਆਂ ਸ਼ੀਟਸ ਆਪਾਂ ਕਲਿੱਕ ਕਰ ਲੈਂਦੇ ਹਾਂ। ਤਾਂ ਇਸ ਤਰ੍ਹਾਂ ਤੁਸੀਂ ਆਪਣੀ ਸਾਰੀਆਂ ਸ਼ੀਟਸ ਨੂੰ ਸਿਲੈਕਟ ਕਰ ਲੈਣਾ। ਆਪਾਂ ਐਗਜ਼ਾਮਪਲ ਹੀ ਪਹਿਲੀਆਂ 6 ਸ਼ੀਟਸ ਜਿਹੜੀ ਸਿਲੈਕਟ ਕਰ ਲਈਆਂ। ਉਸ ਤੋਂ ਬਾਅਦ ਤੁਸੀਂ ਨੀਚੇ ਡਨ ਕਰ ਦੇਣਾ। ਅਤੇ ਇੱਥੇ ਇਹਦਾ ਪੁੱਛੇਗਾ ਕਿ ਤੁਸੀਂ ਜਿਹੜੀ ਉਹਦੀ ਐਡੀਟਿੰਗ ਹੈ ਕ੍ਰੋਪਿੰਗ ਹੈਗੀ ਹੈ ਆਟੋ ਤੋਂ ਲਗਾਉਣੀ ਹੈ ਜਾਂ ਮੈਨੂਅਲੀ ਕਰਨੀ ਹੈ। ਤਾਂ ਮੈਂ ਇਹੀ ਤੁਹਾਨੂੰ ਕਹਾਂਗੀ ਕਿ ਤੁਸੀਂ ਮੈਨੂਅਲੀ 'ਤੇ ਹੀ ਕਲਿੱਕ ਕਰਨਾ ਹੈ। ਕੰਟੀਨਿਊ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਜਿਹੜਾ ਪੇਜ ਓਪਨ ਹੋ ਜਾਏਗਾ, ਅਤੇ ਇਸ ਦੇ ਵਿੱਚ ਤੁਸੀਂ ਉਸਨੂੰ ਕ੍ਰੋਪ ਜਿਹੜਾ ਖੁਦ ਕਰਨਾ ਹੈ। ਅਗਰ ਵਿੱਚ ਦੀ ਪਕੜ ਕੇ ਇਸਨੂੰ ਨੀਚੇ ਤੱਕ ਲੈ ਕੇ ਆਓਗੇ ਤਾਂ ਇਸ ਤਰ੍ਹਾਂ ਉਹ ਕ੍ਰੋਪਿੰਗ ਜਿਹੜੀ ਆ ਉਹ ਸ਼ੀਟ ਦੀ ਹੋਏਗੀ। ਕ੍ਰੋਪਿੰਗ ਦਾ ਮਤਲਬ ਇਹ ਹੈ ਕਿ ਤੁਸੀਂ ਜਿਹੜਾ ਐਕਸਟਰਾ ਤੋਂ ਬੈਕਗਰਾਊਂਡ ਹੈ ਉਸਨੂੰ ਤੁਸੀਂ ਰਿਮੂਵ ਕਰ ਦੋਗੇ, ਅਤੇ ਸ਼ੀਟ ਦੇ ਚਾਰੇ ਕੋਰਨਰ ਜਿਹੜੇ ਬਿਲਕੁਲ ਸਹੀ ਤਰੀਕੇ ਨਾਲ ਤੁਹਾਡੇ ਸ਼ੋਅ ਹੋਣੇ ਚਾਹੀਦੇ ਆ। ਇਹਦਾ ਕਰਨ ਤੋਂ ਬਾਅਦ ਨੀਚੇ ਤੁਸੀਂ ਜਿਹੜਾ ਹੈ ਇੱਥੇ ਜਿਹੜਾ ਗੋ ਦਾ ਆਪਸ਼ਨ ਹੋਏਗਾ ਇਸਨੂੰ ਕਲਿੱਕ ਕਰ ਦੇਣਾ, ਜਿਸ ਨਾਲ ਤੁਹਾਡੀ ਜਿਹੜੀ ਫਸਟ ਸ਼ੀਟ ਹੈਗੀ ਆ ਉਹ ਸਹੀ ਤਰੀਕੇ ਨਾਲ ਕ੍ਰੋਪ ਹੋ ਜਾਏਗੀ। ਨੈਕਸਟ 'ਤੇ ਫਿਰ ਕਲਿੱਕ ਕਰੋਗੇ ਤਾਂ ਸੈਕਿੰਡ ਸ਼ੀਟ ਜਿਹੜੀ ਹੈ ਤੁਹਾਡੇ ਇੱਥੋਂ ਮੰਗੇਗਾ, ਤਾਂ ਸੈਕਿੰਡ ਸ਼ੀਟ ਜਿਹੜੀ ਤੁਸੀਂ ਇੱਥੇ ਕ੍ਰੋਪਿੰਗ ਕਰੋਗੇ। ਇਸ ਤਰ੍ਹਾਂ ਕਰਕੇ ਤੁਸੀਂ ਆਪਣੀ ਜਿੰਨੀਆਂ ਵੀ ਤੁਹਾਡੀ ਸ਼ੀਟਸ ਹੈਗੀਆਂ ਨੇ ਉਹਨਾਂ ਸਾਰਿਆਂ ਦੀ ਕ੍ਰੋਪਿੰਗ ਜਿਹੜੇ ਉਸਨੂੰ ਸੈੱਟ ਕਰੋਗੇ। ਫਿਰ ਗੋ ਦੀ ਆਪਸ਼ਨ ਤੁਹਾਨੂੰ ਇਸ ਤਰ੍ਹਾਂ ਦਿਖਾਏਗਾ ਕਿ ਤੁਹਾਡਾ ਜਿਹੜਾ ਸ਼ੀਟ ਹੈ ਉਹ ਕਿਸ ਤਰ੍ਹਾਂ ਸ਼ੋ ਹੋਏਗੀ। ਆਪਾਂ ਨੂੰ ਦੇਖ ਸਕਦੇ ਹਾਂ ਆਪਣੇ ਚਾਰੋਂ ਕੋਰਨਰ ਜਿਹੜੇ ਆ ਅੱਛੀ ਤਰ੍ਹਾਂ ਸ਼ੋ ਹੋ ਰਿਹਾ, ਨਾਲ ਪੇਜ ਨੰਬਰ ਵੀ ਸ਼ੋ ਹੋ ਰਿਹਾ। ਤੇ ਅਸੀਂ ਇੱਦਾਂ ਗੋ 'ਤੇ ਕਲਿੱਕ ਕਰ ਦਾਂਗੇ। ਇਸ ਤਰ੍ਹਾਂ ਐਡੀਟਿੰਗ ਕਰਨ ਤੋਂ ਬਾਅਦ ਮੈंने ਸਿਰਫ ਪਹਿਲੇ 2 ਪੇਜ ਜਿਹੜੇ ਉਹ ਕ੍ਰੋਪ ਕੀਤੇ ਹੋ। ਤੁਸੀਂ ਆਪਣੇ ਸਾਰੇ ਪੇਜਸ ਜਿਹੜੇ ਇਸੇ ਤਰ੍ਹਾਂ ਕ੍ਰੋਪ ਕਰਨੇ ਆ। ਕਰਨ ਤੋਂ ਬਾਅਦ ਜਿਹੜੇ ਸਾਰੇ ਮੈंने 6 ਸ਼ੀਟਸ ਲਗਾਈਆਂ ਸੀ, 6 ਸ਼ੀਟਸ ਦੀ ਜਿਹੜੀ ਕ੍ਰੋਪਿੰਗ ਕੰਪਲੀਟ ਹੋ ਚੁੱਕੀ ਹੈ। ਅਤੇ ਇਸ ਤਰ੍ਹਾਂ ਸਾਨੂੰ ਜਿਹੜਾ ਉਹ ਲਾਸਟ ਸ਼ੀਟ ਦਾ ਪ੍ਰੀਵਿਊ ਸਾਨੂੰ ਦਿਖਾਏਗਾ। ਅਤੇ ਨੀਚੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਸ਼ਨ ਹੈਗੇ ਉਹ ਆਉਣਗੇ। ਪਹਿਲਾ ਬੈਕ ਦਾ ਐਡਿਟ, ਓਪਨ PDF, ਸ਼ੇਅਰ, ਸੇਵ ਐਂਡ ਇਮੇਜ ਟੂ। ਤਾਂ ਤੁਹਾਡੇ ਸਭ ਤੋਂ ਪਹਿਲਾ ਆਪਸ਼ਨ ਜਿਹੜਾ ਕਲਿੱਕ ਕਰਨਾ ਹੈ ਉਹ ਹੈ ਓਪਨ PDF। ਜਦੋਂ ਆਪਾਂ ਓਪਨ PDF 'ਤੇ ਕਲਿੱਕ ਕਰਦੇ ਹਾਂ ਤਾਂ ਪੁੱਛਦੇ ਕ੍ਰੀਏਟ PDF ਫॉर ਦਿਸ ਫਾਈਲ ਓਨਲੀ ਔਰ ਕ੍ਰੀਏਟ PDF ਫॉर ਐਂਟਾਇਰ ਡਾਕੂਮੈਂਟ। ਫॉर ਦਿਸ ਫਾਈਲ ਓਨਲੀ ਦਾ ਮਤਲਬ ਇਹ ਹੈ ਕਿ ਲਾਸਟ ਟਾਈਮ ਜਿਹੜੀ ਸਭ ਤੋਂ ਲਾਸਟ ਸ਼ੀਟ ਸੀਗੀ ਤੁਹਾਨੂੰ ਸਿਰਫ ਉਸ ਦੀ ਹੀ PDF ਬਣਾਉਣੀ ਹੈ ਜਾਂ ਸਾਰੀ ਸ਼ੀਟਸ ਦੀ PDF ਬਣਾਉਣੀ ਹੈ। ਤਾਂ ਆਪਾਂ ਸਾਰੀ ਸ਼ੀਟਸ ਦੀ PDF ਬਣਾਉਣੀ ਹੈ ਤਾਂ ਆਪਾਂ ਸੈਕਿੰਡ ਜਿਹੜਾ ਹੈ ਐਂਟਾਇਰ ਡਾਕੂਮੈਂਟ ਉਹ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਤੁਹਾਡੀ PDF ਜਿਹੜੀ ਬਣ ਕੇ ਆ ਜਾਏਗੀ। ਫਸਟ ਸ਼ੀਟ ਜਿਹੜੀ ਇਸ ਤਰ੍ਹਾਂ ਤੁਹਾਡੀ ਸ਼ੋ ਹੋਏਗੀ ਜਿਹਨੂੰ ਆਪਾਂ ਕ੍ਰੋਪ ਕੀਤਾ ਸੀ। ਇਸ ਤਰ੍ਹਾਂ ਤੁਹਾਡੀ ਸੈਕਿੰਡ ਸ਼ੀਟ ਉਹ ਸ਼ੋ ਹੋਏਗੀ। ਇसी तरह थोड़ी थर्ड शीट जी शो होगी। मैंने तो इसको क्रॉप नहीं किया, तुम सारी क्रॉप करोगे तो इस तरह थोड़ा सारा डॉक्यूमेंट जी PDF फाइल है वो बन जाएगी। जिन्नियां शीट्स दी तुसीं बनाओगे नीचे तुसीं देख सकते हो जोड़े ऑप्शन तुहानूं दिखाई दे रहे हैं तो शेयर, सेव, ओपन विद कंप्रैस के नाल ही तुसीं देख सकते हो लैफ्ट हैंड साइड ते इहदी साइज़ जिहड़ा वो शो किया जा रहा है 725 KB। अपनी जिहड़ी 6 शीटां की जिहड़ी PDF फाइल बनी है वो 725 KB की है। पंजाब यूनिवर्सिटी चंडीगढ़ की अगर आप गल करिए तो थोड़े सिर्फ 25 MB की जिहड़ी हैगी है जिहड़ी साइज़ हैगा थोड़े अपलोड करना सिर्फ 25 का हैगा। तो तुसीं अगर थोड़ी फाइल अगर ज़्यादा की बनती है तो तुसीं इत्थे कंप्रैस का ऑप्शन देख सकते हो। इत्थे कंप्रैस ते क्लिक करके तो इत्थे तुसीं देख सकते हो कंप्रैस ते क्लिक करके हाई तो जिन्ना तुसीं रखना चाहते हो लाइक भी तुसीं घटाना चाहते हो इत्थे नीचे नूं करदे रहना तो उन्ना थोड़ा जिहड़ा साइज़ है इत्थे फाइल दा वो घटदा हुंदा जाएगा।
ਤੇ ਇਦਾਂ ਤੁਸੀਂ ਕੰਪਰੈਸ ਵੀ ਕਰ ਸਕਦੇ ਹੋ। ਕੰਪਰੈਸ ਕਰਨ ਤੋਂ ਬਾਅਦ ਜਿਹੜਾ ਹੈ ਤੁਸੀਂ ਇੱਥੇ ਸੇਵ ਤੇ ਕਲਿੱਕ ਕਰੋਗੇ, ਤੁਸੀਂ ਆਪਣੀ ਫਾਈਲ ਜਿਹੜੀ ਹੈ ਸੇਵ ਕਰਨੀ ਹੋਏਗੀ। ਜਦੋਂ ਆਪਾਂ ਸੇਵ ਤੇ ਕਲਿੱਕ ਕਰਦੇ ਤਾਂ ਆਪਸ਼ਨ ਪੁੱਛਦੇ ਕਿ ਤੁਹਾਨੂੰ PDF ਫਾਰਮ 'ਚ ਸੇਵ ਕਰਨਾ ਹੈ ਜਾਂ JPG ਫਾਰਮ 'ਚ ਸੇਵ ਕਰਨਾ ਹੈ। ਤਾਂ ਮੈਂ ਤੁਹਾਨੂੰ ਦੱਸਾਂਗੀ ਤੁਹਾਨੂੰ PDF ਫਾਰਮ ਦੇ ਵਿੱਚ ਹੀ ਸੇਵ ਕਰਨਾ ਹੈ, JPG ਫਾਰਮ 'ਚ ਨਹੀਂ ਕਰਨਾ, ਕਿਉਂਕਿ ਉਹਨਾਂ ਨੇ ਇੰਸਟਰਕਸ਼ਨ 'ਚ ਸਪੈਸ਼ਲ ਲਿਖਿਆ ਹੋਇਆ ਸੀਗਾ ਕਿ ਜਿਹੜੀ ਫਾਈਲ ਹੈ ਉਹ PDF ਦੇ ਫਾਰਮ ਦੇ ਵਿੱਚ ਹੀ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਇੰਟਰਨਲ ਸਟੋਰੇਜ 'ਤੇ ਕਲਿੱਕ ਕਰ ਦੋਗੇ। ਇੰਟਰਨਲ ਸਟੋਰੇਜ ਦਾ ਮਤਲਬ ਇਹ ਹੈ ਕਿ ਤੁਸੀਂ ਇੱਕ ਵਾਰ ਫਾਈਲ ਆਪਣੇ ਫੋਨ ਦੇ ਵਿੱਚ ਜਿਹੜੀ ਆ ਉਹ ਸੇਵ ਕਰਨਾ ਚਾਹੁੰਦੇ ਹੋ, ਅਤੇ ਉੱਪਰ ਜਿਹੜਾ ਸ਼ੋ ਹੋ ਰਿਹਾ ਤੁਹਾਡੇ ਫੋਨ ਦੀ ਡਾਇਰੈਕਸ਼ਨ ਹੈਗੀ ਕਿ ਤੁਹਾਡੀ ਇਹ ਫਾਈਲ ਕਿੱਥੇ ਜਾ ਕੇ ਸੇਵ ਹੋਏਗੀ। ਤਾਂ ਇੰਟਰਨਲ ਸਟੋਰੇਜ ਦੇ ਵਿੱਚ ਜਿਵੇਂ ਦੇਖੋ ਇੱਥੇ ਡਾਊਨਲੋਡ ਸ਼ੋ ਹੋ ਰਿਹਾ, ਤਾਂ ਡਾਊਨਲੋਡ ਦੇ ਵਿੱਚ ਜਾ ਕੇ ਇਹ ਫਾਈਲ ਜਿਹੜੀ ਹੈ ਸੇਵ ਹੋ ਜਾਏਗੀ। ਸੇਵ 'ਤੇ ਕਲਿੱਕ ਕਰ ਦਿਓ। ਇਸ ਤਰ੍ਹਾਂ ਜਿਹੜੀ ਫਾਈਲ ਆ ਉਹ ਸੇਵ ਹੋ ਜਾਏਗੀ। ਇੱਥੇ ਵੀ ਤੁਹਾਡੇ ਸ਼ੋ ਹੋ ਜਾਏਗੀ ਓਪਨ ਦੇ ਵਿੱਚ ਸਾਈਟ 'ਤੇ ਜਿਹੜਾ ਓਲਡ ਡਾਕੂਮੈਂਟਸ ਦਾ ਜਿਹੜਾ ਫਸਟ ਹੋਮ ਪੇਜ ਹੈ ਇਸ ਐਪ ਦਾ, ਉੱਥੇ ਸ਼ੋ ਹੋ ਰਿਹਾ ਨਿਊ ਡਾਕੂਮੈਂਟ 16 ਨੂੰ ਜਿਹੜਾ ਬਣਾਇਆ ਗਿਆ। ਹਾਂਜੀ, ਤੁਸੀਂ ਇਸਨੂੰ ਰੀਨੇਮ ਵੀ ਕਰ ਸਕਦੇ ਹੋ। ਇਸ 'ਤੇ ਅਗਰ ਆਪਾਂ ਕਲਿੱਕ ਕਰਦੇ ਹਾਂ ਤਾਂ ਤੁਸੀਂ ਦੇਖੋ ਇੱਥੇ ਰੀਨੇਮ ਜਿਹੜਾ ਹੈਗਾ ਉਹ ਸ਼ੋ ਹੋ ਰਿਹਾ, ਤਾਂ ਤੁਸੀਂ ਇਸਨੂੰ ਰੀਨੇਮ ਕਰੋਗੇ। ਆਪਣਾ ਜਿਹੜਾ ਨੇਮ ਹੈਗਾ ਕੈਂਡੀਡੇਟ ਦਾ ਨੇਮ, ਤਾਂ ਤੁਸੀਂ ਉਸ ਤੋਂ ਬਾਅਦ ਆਪਣਾ ਕੋਰਸ ਜਿਹੜਾ ਇੱਥੇ ਲਿਖ ਸਕਦੇ ਹੋ, ਰੋਲ ਨੰਬਰ ਜਿਹੜਾ ਇੱਥੇ ਲਿਖ ਸਕਦੇ ਹੋ, ਤਾਂ ਕਿ ਜਿਹੜਾ ਜਦੋਂ ਤੁਸੀਂ PDF ਫਾਈਲ ਸੈਂਡ ਕਰੋਗੇ ਤਾਂ ਯੂਨੀਵਰਸਿਟੀ ਨੂੰ ਪਤਾ ਚੱਲੇ ਵੀ ਕਿਹੜੇ ਕੈਂਡੀਡੇਟ ਦੀ ਕਿਹੜੇ ਕੋਰਸ ਦੀ ਅਤੇ ਕਿਹੜੇ ਰੋਲ ਨੰਬਰ ਦੀ ਜਿਹੜੀ ਇਹ PDF ਫਾਈਲ ਹੈ ਉਹ ਆਈ ਹੈ। ਤਾਂ ਇਸ ਤਰ੍ਹਾਂ ਨੇਮ, ਕੋਰਸ ਔਰ ਰੋਲ ਨੰਬਰ ਨਾਲ ਤੁਸੀਂ ਆਪਣਾ ਜਿਹੜਾ PDF ਫਾਈਲ ਹੈ ਉਸਨੂੰ ਰੀਨੇਮ ਕਰ ਸਕਦੇ ਹੋ, ਔਰ ਕਰਨਾ ਵੀ ਹੈ। ਸੋ ਦਿਸ ਇਜ਼ ਦਾ ਵੇ ਕਿ ਜਿਸ ਤਰ੍ਹਾਂ ਤੁਸੀਂ ਆਪਣੀ PDF ਫਾਈਲ ਇੱਥੇ ਬਣਾ ਸਕਦੇ ਹੋ। ਆਪਾਂ ਡੋਕ ਸਕੈਨਰ ਐਪ ਯੂਜ਼ ਕੀਤਾ ਸੀਗਾ, ਤੁਸੀਂ ਜਿਹੜਾ ਚਾਹੋ ਐਪ ਯੂਜ਼ ਕਰ ਸਕਦੇ ਹੋ। ਵੇ ਸਾਰਿਆਂ 'ਚ ਸੇਮ ਹੀ ਹੁੰਦਾ। ਅਤੇ ਇਸ ਤਰ੍ਹਾਂ ਤੁਸੀਂ ਆਪਣੀ PDF ਫਾਈਲ ਬਣਾ ਕੇ ਜਿਹੜੀ ਆਪਣੇ ਐਗਜ਼ਾਮ ਦੇ ਵਿੱਚ ਅਪਲੋਡ ਕਰ ਸਕਦੇ ਹੋ। ਅਤੇ ਸੀਗਾ ਜੀ ਵੇ ਕਿ PDF ਫਾਈਲ ਕਿਸ ਤਰ੍ਹਾਂ ਬਣਾਉਣੀ ਹੈ। ਆਈ ਹੋਪ ਤੁਹਾਨੂੰ ਵੀਡੀਓ ਜਿਹੜੀ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ, ਆਪਣੇ ਸਾਰੇ ਫਰੈਂਡਸ ਨਾਲ ਸ਼ੇਅਰ ਕਰਿਆ ਕਰੋ, ਤਾਂ ਕਿ ਸਭ ਤੱਕ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਕੰਮ ਦੀ ਉਹ ਪਹੁੰਚ ਸਕੇ। ਅਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਵੀਡੀਓਜ਼ ਦੀ ਲੇਟੈਸਟ ਵੀਡੀਓਜ਼ ਦੀ ਅਪਡੇਟ ਜਿਹੜੀ ਉਹ ਟਾਈਮ ਸਿਰ ਮਿਲ ਸਕੇ। ਅਤੇ ਨਾਲ ਹੀ ਤੁਸੀਂ ਮੈਨੂੰ ਫੇਸਬੁੱਕ 'ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਥੈਂਕ ਯੂ।